ਸਤਿ ਸ਼੍ਰੀ ਅਕਾਲ ਜੀ, ਤੁਸੀਂ ਫੇਮਸ ਪੰਜਾਬ ਟੀਵੀ ਦੇਖ ਰਹੇ ਹੋ ਅਤੇ ਮੈਂ ਹਾਂ ਸੋਹਿਲ ਖਾਨ। ਦੋਸਤੋ, ਅੱਜ ਇੱਕ ਮੂਵੀ ਅਨਾਊਂਸ ਹੋਈ ਹੈ, ਹੁਕਮ ਦਾ ਯੱਕਾ। ਸੋ ਹੁਕਮ ਦਾ ਯੱਕਾ ਵੀ ਮੇਰੇ ਨਾਲ ਹੈ ਅਤੇ ਜਿਹੜੇ ਸੀਪ ਲਾ ਰਹੇ ਨੇ ਇਸ ਮੂਵੀ ਦੇ ਵਿੱਚ, ਜੱਸੀ ਕੌਰ, ਉਹ ਵੀ ਮੌਜੂਦ ਨੇ, ਅਤੇ ਆਓ ਫਿਰ ਉਹਨਾਂ ਨਾਲ ਗੱਲਾਂ ਬਾਤਾਂ ਕਰੀਏ। ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆਇਆਂ ਨੂੰ ਜੀ, ਆਇਆਂ ਨੂੰ ਬਹੁਤ ਸੋਹਣੇ ਲੱਗ ਰਹੇ ਜੀ ਤੁਸੀਂ। ਥੈਂਕ ਯੂ। ਹਾਂਜੀ, ਅਤੇ ਭਾਅ ਜੀ ਤੁਸੀਂ ਵੀ ਬਹੁਤ ਸੋਹਣ੾ ਲੱਗ ਰਹੇ ਹੋ ਜੀ। ਸ਼ੁਕਰ ਹੈ ਕਿ ਆਪ। ਹਾਂਜੀ, ਅਤੇ ਜੈਕਟ ਵੀ ਤੁਹਾਡੀ ਬਹੁਤ ਸੋਹਣੀ ਲੱਗ ਰਹੀ ਹੈ ਜੀ। ਮੇਰੀ ਜੈਕਟ ਬਹੁਤ ਸੋਹਣੀ ਹੈ, ਬਟ ਤੁਹਾਡੇ ਫਿੱਟ ਨਹੀਂ ਆਉਣੀ। ਇਹ ਗੱਲ ਸਾਡੀ ਪਹਿਲਾਂ ਵੀ ਹੋ ਜੂਗੀ ਆਫ ਕੈਮਰਾ। ਮੇਰੀ ਬਹੁਤ ਤਰੀਫ ਹੋ ਰਹੀ ਸਿਰ ਤੈਅ ਕਰਕੇ ਭਾਅ ਜੀ, ਤੁਹਾਡੀ ਜੈਕਟ ਬੜੀ ਸੋਹਣੀ ਹੈ। ਹਾਂਜੀ, ਹਾਂਜੀ, ਠੀਕ ਹੈ ਜੀ। ਨਹੀਂ ਨਹੀਂ, ਠੀਕ ਹੈ। ਹਾਂਜੀ, ਅਤੇ ਭਾਅ ਜੀ ਹੁਣ ਅਸੀਂ ਆਵਾਂਗੇ ਹੁਕਮ ਦਾ ਯੱਕਾ ਦੇ ਉੱਤੇ, ਹੈ ਨਾ ਜੀ। ਅਤੇ ਕਿਸ ਤਰੀਕੇ ਦੀ ਜ਼ਿੰਦਗੀ ਜੀਣ ਜਾ ਰਹੇ ਹੋ ਮੂਵੀ ਦੇ ਵਿੱਚ? ਹਾਂ, ਆਹ ਤੁਸੀਂ ਬੜਾ ਸਹੀ ਸਵਾਲ ਪੁੱਛਿਆ, ਆਈ ਲਾਈਕ ਇਟ ਯਾਰ। ਮੈਂ ਕਿਉਂਕਿ ਐਕਟਰ ਲਈ ਬੜਾ, ਕੋਈ ਕੋਈ ਸਮਝਦਾ ਕਿ ਅਸੀਂ ਇੱਕ ਜ਼ਿੰਦਗੀ ਜੀ ਜ਼ਿੰਦਗੀ ਜੀਂਦੇ ਹਾਂ ਜੀ। ਜਦੋਂ ਕੋਈ ਫਿਲਮ ਕਰਦੇ ਹਾਂ ਨਾ, ਅਤੇ ਕਦੇ ਕਦੇ ਤੁਸੀਂ ਜਦੋਂ ਕਹਿੰਦੇ ਹੋ ਕਿ ਯਾਰ ਤੁਸੀਂ ਪ੍ਰਮੋਟ ਕਰ ਰਹੇ ਹੋ ਚੀਜ਼ਾਂ ਨੂੰ ਜਾਂ ਗਲਤ ਚੀਜ਼ਾਂ ਪ੍ਰਮੋਟ ਕਰ ਰਹੇ ਹੋ, ਅਸੀਂ ਗਲਤ ਚੀਜ਼ਾਂ ਪ੍ਰਮੋਟ ਨਹੀਂ ਕਰ ਰਹੇ ਹੁੰਦੇ, ਤੁਹਾਨੂੰ ਦਿਖਾ ਰਹੇ ਹੁੰਦੇ ਹਾਂ ਕਿਉਂਕਿ ਜ਼ਿੰਦਗੀ ਜੀ ਕੇ ਤੁਹਾਨੂੰ ਦਿਖਾ ਰਹੇ ਹੁੰਦੇ ਹਾਂ ਕਿ ਯਾਰ ਨਤੀਜੇ ਵਗੈਰਾ ਕੀ ਹੁੰਦੇ ਨੇ। ਸੋ ਇਹਦੇ 'ਚ ਬੜੀ ਫਨੀ ਜਿਹਾ ਕੈਰੈਕਟਰ ਹੈ ਮੇਰਾ, ਐਕਸ਼ਨ ਘੱਟ ਕਰੂੰਗਾ। ਅਤੇ ਜਿਹੜੀ ਮੈਂ ਜ਼ਿੰਦਗੀ ਜੀਣ ਜਾ ਰਿਹਾ, ਇੱਕ ਪੰਜਾਬੀ ਦੇਸੀ ਮੁੰਡਾ, ਅਤੇ ਮੈਂ ਕਈ ਜਗ੍ਹਾ 'ਤੇ ਉਹਦੇ ਨਾਲ ਆਪਣੇ ਆਪ ਨੂੰ ਰਿਲੇਟ ਵੀ ਕਰ ਸਕਦਾ। ਅਤੇ ਕੁਛ ਇਹੋ ਜਿਹਾ ਹੁੰਦਾ ਉਹਦੀ ਲਾਈਫ 'ਚ ਕਿ ਇੱਕ ਕੁੜੀ ਨਾਲ ਉਹਨੂੰ ਪਿਆਰ ਹੁੰਦਾ ਹੈ, ਬਟ ਉਹ ਕੁੜੀ ਨੂੰ ਜ਼ਿਆਦਾ ਦੱਸ ਜੂੰਗਾ ਮੈਂ, ਇਸ ਕਰਕੇ ਆਪਾਂ ਨਾ ਕਰੀਏ ਗੱਲ ਜੀ। ਬਟ ਜ਼ਿੰਦਗੀ ਜਿਉਣ ਵਾਲਾ ਤੁਹਾਡਾ ਸਵਾਲ ਮੈਨੂੰ ਬੜਾ ਵਧੀਆ ਲੱਗਿਆ। ਥੈਂਕ ਯੂ ਸੋ ਮਚ ਭਾਈ। ਹਾਂਜੀ, ਅਤੇ ਤੁਸੀਂ ਵੀ ਦੱਸ ਦਿਓ ਕਿ ਕਿਸ ਤਰੀਕੇ ਦੀ ਜ਼ਿੰਦਗੀ ਜੀਣ ਜਾ ਰਹੇ ਹੋ ਮੂਵੀ ਦੇ ਵਿੱਚ? ਇੱਕ NRI ਕੁੜੀ ਦਾ ਰੋਲ ਆ ਮੇਰਾ ਫਿਲਮ ਦੇ ਅੰਦਰ, ਜੋ ਕਿ ਇੱਕ ਬਾਹਰ ਦੇ ਕਿਸੇ ਮੁੰਡੇ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ, ਜਿਹੜਾ ਇੱਥੇ ਪੰਜਾਬ ਅਤੇ ਇੰਡੀਆ ਦਾ ਨਾ ਹੋਏ, ਥੋੜ੍ਹਾ ਜਿਹਾ ਯੂਨੋ NRI ਟਾਈਪ ਹੋਏ, ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਆ। ਜੀ, ਅਤੇ ਭਾਅ ਜੀ ਹੁਕਮ ਦਾ ਯੱਕਾ, ਮੁਸਾਫਿਰ, ਅਤੇ ਹੁਕਮ ਦਾ ਯੱਕਾ ਅਤੇ ਮਿੱਤਰਾਂ ਨੂੰ ਸ਼ੌਕ ਤੇਰਾ ਦਾ, ਅਤੇ ਟਾਈਟਲ ਮਿਲਦੇ ਜੁਲਦੇ ਨੇ, ਹੈ ਨਾ ਜੀ। ਤੁਹਾਨੂੰ ਲੱਗਦਾ ਕਿ ਤੁਹਾਡੀ ਇੱਕ ਵੱਖਰੀ ਜਿਹੜੀ ਕਿ ਪਹਿਚਾਣ ਬਣ ਜੂਗੀ ਹੁਣ ਲੋਕਾਂ ਦੇ ਵਿੱਚ, ਇੱਕ ਜਿਹੜਾ ਕਿ ਜ਼ੋਨਰ ਹੁੰਦਾ ਹੈ ਉਸ ਦੇ ਵਿੱਚ, ਐਕਸ਼ਨ ਵਾਲੇ ਦੇ ਵਿੱਚ? ਬਟ ਇਹਦੇ 'ਚ ਐਕਸ਼ਨ ਨਹੀਂ ਹੈ, ਇਹਦੇ ਵਿੱਚ ਐਕਸ਼ਨ ਨਹੀਂ ਹੈਗਾ, ਨਹੀਂ ਹੈ। ਤਾਂ ਹੀ ਮੈਂ ਜ਼ਿਆਦਾ ਥੋੜ੍ਹਾ ਉਹ ਹੈ ਕਿ ਮਿੱਤਰਾਂ ਨੂੰ ਸ਼ੌਕ ਤੇਰਾ ਦਾ ਤੋਂ ਪਹਿਲਾਂ ਆਈ ਸੀਗੀ ਜੁਗਨੀ, ਜੁਗਨੀ ਤੋਂ ਪਹਿਲਾਂ ਸੀ ਖੰਡੇ। ਐਕਸ਼ਨ ਕਿਤੇ ਨਾ ਕਿਤੇ ਹਰੇਕ 'ਚ ਸੀਗਾ, ਇਹਦੇ 'ਚ ਵੀ ਆਈ ਥਿੰਕ ਹੋਊਗਾ ਥੋੜ੍ਹਾ ਬਹੁਤ, ਬਟ ਇਟ ਇਜ਼ ਨੋਟ ਐਨ ਐਕਸ਼ਨ ਫਿਲਮ। ਇਹਦਾ ਬੇਸ ਹੋਣੀ ਹੈ, ਇਟਸ ਅ ਫੈਮਿਲੀ ਐਂਟਰਟੇਨਰ, ਫੈਮਿਲੀ ਡਰਾਮਾ ਆ, ਕਾਮੇਡੀ ਆ। ਅਤੇ ਜੋਨਰੇ ਯਾਰ ਮੈਨੂੰ ਪਤਾ ਕਿ ਹੁਣ ਆਹੀ ਨਾ, ਮੈਂ ਚਾਹੁੰਦਾ ਹੀ ਨਹੀਂ ਮੇਰੀ ਕੋਈ ਪਹਿਚਾਣ ਬਣੇ। ਮੈਨੂੰ ਸੱਚੀ ਵਧੀਆ ਲੱਗਦਾ ਮੈਂ ਸੜਕ 'ਤੇ, ਮੈਨੂੰ ਕੋਈ ਨਹੀਂ ਪਛਾਣਦਾ। ਕਈ ਵਾਰ ਲੋਕ ਐਂ ਦੇਖ ਰਹੇ ਹੁੰਦੇ ਆ, ਯਾਰ ਤੂੰ ਕੰਡੇ ਵਾਲਾ ਨਹੀਂ, ਕੰਡੇ ਤੋਂ ਪਛਾਣਦੇ, ਕਿਉਂਕਿ ਉਹ ਇੱਕ ਮੇਰੀ ਥੋੜ੍ਹੀ ਨੋਰਮਲ ਲੁੱਕ ਸੀਗੀ। ਉਸ ਤੋਂ ਬਾਅਦ ਜੁਗਨੀ ਆਈ, ਮੈਂ ਭਾਰ ਬਹੁਤ ਵਧਾਇਆ ਸੀਗਾ, ਦਾੜੀ ਦੂੜੀ ਰੱਖੀ ਸੀ, ਫਿਰ ਮਿੱਤਰਾਂ ਆਈ, ਬਾਲ ਲੰਬੇ ਰੱਖੇ ਉਹਦੇ ਲਈ, ਮੁਸਾਫਿਰ 'ਚ ਮੈਂ ਪੁਲਿਸ ਵਾਲਾ ਬਣਿਆ, ਪੱਗ ਪੁੱਗ ਬੰਨੀ ਹੈ। ਸੋ ਐਜ਼ ਐਨ ਐਕਟਰ ਬੜਾ ਮਜ਼ਾ ਆਉਂਦਾ ਜੀ, ਬੜਾ ਚੈਲੇਂਜਿੰਗ ਹੈ ਕਿ ਤੁਹਾਡਾ ਹਰ ਕੈਰੈਕਟਰ, ਲੋਕ ਤੁਹਾਡੇ ਕੈਰੈਕਟਰ ਨੂੰ ਪਛਾਣਾ, ਪ੍ਰੀਤ ਨੂੰ ਕੋਈ ਗੱਲ ਨਹੀਂ ਬਾਅਦ 'ਚ ਪਛਾਣ ਲੈਣਗੇ, ਉਹ ਵੱਡੀ ਗੱਲ ਹੈ। ਹਾਂਜੀ, ਅਤੇ ਪ੍ਰੀਤ ਬਾਹਰ ਤੁਹਾਡੇ ਓਪੋਜ਼ਿਟ ਨੇ, ਹੈ ਨਾ ਜੀ, ਅਤੇ ਮੂਵੀ ਦੇ ਵਿੱਚ ਹੋਰ ਵੀ ਸਟਾਰ ਕਾਸਟ ਹੈ, ਅਤੇ ਕਿੰਨਾ ਕੁ ਐਕਸਾਈਟਮੈਂਟ ਹੈ ਮੂਵੀ ਦੇ ਲਈ ਜੀ, ਮੂਵੀ ਸ਼ੂਟ ਹੋਣੀ ਹੈ ਜੀ? ਬਹੁਤ ਐਕਸਾਈਟਡ ਹਾਂ, ਕਿਉਂਕਿ ਸਾਰੇ ਆਰਟਿਸਟ ਜਿਹੜੇ ਨੇ ਉਹਨਾਂ ਨੇ ਪਹਿਲਾਂ ਕਾਫੀ ਅੱਛਾ ਕੰਮ ਕੀਤਾ ਹੋਇਆ, ਬਹੁਤ ਸੋਹਣੀਆਂ ਸੋਹਣੀਆਂ ਫਿਲਮਾਂ ਕੀਤੀਆਂ ਹੋਈਆਂ, ਅਤੇ ਕਾਫੀ ਉਹਨਾਂ ਨੂੰ ਐਪਰੀਸੀਏਸ਼ਨ ਵੀ ਮਿਲੀ ਹੈ। ਸੋ ਇੱਦਾਂ ਦੇ ਆਰਟਿਸਟ ਦੇ ਨਾਲ ਕੰਮ ਕਰਨ ਦਾ ਇੱਕ, ਮੈਨੂੰ ਲੱਗਦਾ ਇੱਕ ਆਪਣੀ ਖੁਸ਼ੀ ਹੁੰਦੀ ਹੈ, ਜਿਹੜੇ ਰੀਅਲ ਐਕਟਰਸ ਹੋਣ, ਹੈ ਨਾ, ਜਿਹਨਾਂ ਨੂੰ ਐਕਟਿੰਗ ਦੀ ਸਮਝ ਹੋਏ। ਅਤੇ ਆਈ ਥਿੰਕ ਐਵਰੀਬਡੀ ਇਨ ਦਿਸ ਫਿਲਮ ਇਜ਼ ਔਸਮ, ਐਂਡ ਆਈ ਐਮ ਵੈਰੀ ਲੱਕੀ ਟੂ ਵਰਕ ਵਿਦ ਸੱਚ ਐਕਟਰਸ ਜੀ। ਅਤੇ ਗੱਲ ਕਰਾਂਗੇ ਹੁਕਮ ਦਾ ਯੱਕਾ, ਹੈ ਨਾ ਜੀ, ਅਤੇ ਤਾਸ਼ ਜਿਹੜੇ ਅਸੀਂ ਖੇਡਦੇ ਹੁੰਦੇ ਹਾਂ ਜੀ ਪਿੰਡ ਪਿੰਡ ਦੇ ਵਿੱਚ, ਹਰੇਕ ਸੱਠ ਦੇ ਵਿੱਚ, ਭਾਬੀ ਖੇ, ਮੈਂ ਉਹੀ ਪੁੱਛਣ ਲੱਗਿਆ ਸੀ ਕਿ, ਹਾਂਜੀ ਮੈਂ ਤੁਹਾਨੂੰ ਉਹੀ ਪੁੱਛਣ ਲੱਗਿਆ ਸੀਗਾ। ਥੋੜਾ ਕੋਈ ਏਦਾਂ ਦੀ ਮਨ ਦੇ ਵਿੱਚ ਹੋਵੇ ਕਿ ਯਾਰ ਮੇਰੇ ਇਸ ਏਦਾਂ ਦੀ ਮੂਵੀ ਆਉਣੀ ਚਾਹੀਦੀ ਹੈ, ਉਹ ਕੋਈ ਹੈਗਾ ਜੀ ਏਦਾਂ ਦੇ ਮਨ ਦੇ ਵਿੱਚ ਇੱਛਾ? ਬਹੁਤ ਨੇ, ਜਿਵੇਂ ਕਿ ਮਨ ਦੇ ਵਿੱਚ ਇੱਛਾ ਹੁੰਦੀ ਹੈ ਨਾ ਭਾਅ ਜੀ, ਹੁਣ ਜਿਵੇਂ ਦੇਖੋ ਰੱਬ ਨੇ ਝੋਲੀ ਪਾਈ ਮਿੱਤਰਾਂ ਨੂੰ ਸ਼ੌਂਕ ਹਥਿਆਰਾਂ ਦਾ, ਉਸ ਤੋਂ ਬਾਅਦ ਮੁਸਾਫਿਰ ਪਾਈ, ਅਤੇ ਉਸ ਤੋਂ ਬਾਅਦ ਹੁਣ ਹੁਕਮ ਦਾ ਯੱਕਾ। ਅਤੇ ਪਰ ਲੇਕਿਨ ਮਨ ਦੇ ਵਿੱਚ ਕਿਤੇ ਨਾ ਕਿਤੇ ਹੁੰਦਾ ਹੈ ਨਾ ਕਿ ਯਾਰ ਇੱਦਾਂ ਦੀ ਮੂਵੀ ਮੈਂ ਕਰਨੀ ਚਾਹੁੰਦਾ ਹਾਂ। ਮੈਂ ਇੱਕ ਥੋੜ੍ਹੀ ਜਿਹੀ ਹਾਰਡ ਸੋਸ਼ਲ ਫਿਲਮ ਕਰਨਾ ਚਾਹੁੰਦਾ, ਬਿਕੋਜ਼ ਮੈਨੂੰ ਲੱਗਦਾ ਕਿ ਮੈਂ ਕੁਛ ਨਾ ਕੁਛ ਚੰਗਾ ਕਰ ਲਵਾਂ ਸੋਸਾਇਟੀ ਲਈ। ਪਰਸਨਲ ਮੇਰਾ ਓਪੀਨੀਅਨ ਹੈ, ਮੈਂ ਨਹੀਂ ਕਹਿੰਦਾ ਮੈਂ ਕੋਈ ਬਹੁਤ ਵੱਡਾ 30 ਮਾਰਕ ਹਾਂ ਜਾਂ ਕੁਛ ਹਾਂ, ਬਟ ਇੱਕ ਚੋਇਸ ਹੈ ਕਿ ਨੋ, ਜਿਵੇਂ ਜੇ ਕੋਈ ਇਫ ਆਈ ਕੈਨ ਡੂ ਅ ਫਿਲਮ ਔਨ ਨੋ ਰੇਪ ਵਿਕਟਮਸ, ਇੱਦਾਂ ਦੀ ਕੋਈ ਚੰਗੀ ਸੁਸਾਈਟਲ ਫਿਲਮ ਮੈਂ ਕਰ ਸਕਾਂ ਨਾ, ਤਾਂ ਆਈ ਕੰਸਿਡਰ ਮਾਈ ਸੈਲਫ ਵੈਰੀ ਬਲੈਸਡ, ਲੱਕੀ, ਅਤੇ ਮਤਲਬ ਕਹਿੰਦਾ ਭਾਅ ਹੈ ਕਿ ਛੇਤੀ ਕਰ ਸਕਾਂ, ਡੈਫੀਨੇਟਲੀ ਕਰੂੰਗਾ, ਤਾਂ ਮੈਂ ਪੱਕਾ ਕਰੂੰਗਾ ਇੱਦਾਂ ਦੀ ਕੋਈ ਫਿਲਮ, ਬਟ ਕੋਸ਼ਿਸ਼ ਰਹੂਗੀ ਕਿ ਜੋ ਇੱਦਾਂ ਦੀ ਕੋਈ ਫਿਲਮ ਛੇਤੀ ਕਰ ਲਵਾਂ ਜੀ। ਅਤੇ ਮੈਨੂੰ ਇਹ ਦੱਸੋ ਕਿ ਇਸ ਮੂਵੀ ਦਾ ਜਿਹੜਾ ਕਿ ਸ਼ੂਟ ਉਹ ਕਦੋਂ ਸ਼ੁਰੂ ਹੋਣਾ ਆ, ਅਤੇ ਲੋਕਾਂ ਦੀ ਅਦਾਲਤ ਦੇ ਵਿੱਚ ਇਹ ਮੂਵੀ ਕਦੋਂ ਆਊਗੀ? ਸ਼ੂਟ ਹੋਊਗਾ ਜੀ ਅਗਲੇ ਸਾਲ ਫੈਬ ਦੇ ਆਸ ਪਾਸ, UK ਸ਼ੂਟ ਹੋਣਾ।
ਅਤੇ ਰਿਲੀਜ਼ ਅਗਲੇ ਸਾਲ ਦੇ ਐਂਡ ਤੱਕ ਜਾਊਗੀ ਮੈਨੂੰ ਜੋ ਲੱਗਦਾ, ਕਿਉਂਕਿ ਇੰਨਾ ਟਾਈਮ ਫਿਲਮਾਂ ਨੂੰ ਲੱਗ ਹੀ ਜਾਂਦਾ, ਆਪਾਂ ਹੁਣ ਨਵੇਂ ਤਾਂ ਹੈਗੀ ਪਤਾ ਹੀ ਆਪਾਂ ਨੂੰ ਪ੍ਰੋਸੈਸ ਕਿੰਨਾ ਕੁ ਚੱਲ ਜਾਂਦਾ ਕਿ ਮੈਂ ਵੀ ਐਕਸਾਈਟਡ ਹੋ ਜਾਂਗਾ ਮੇਰੀ ਫਿਲਮ ਆ ਜਾਏਗੀ 2 ਮਹੀਨੇ ਮੈਂ ਭਾਈ ਕੁਛ ਨਹੀਂ ਹੈ, ਟਾਈਮ ਲੱਗਦਾ ਇੱਕ ਫਿਲਮ ਬਣਾਉਣਾ ਬੜਾ ਵੱਡਾ ਰਿਸਪੋਂਸਿਬਿਲਟੀ ਦਾ ਕੰਮ ਹੈ। ਸੋ ਦਿਵਾਲੀ ਦਾ ਪ੍ਰੋਡਿਊਸਰ ਡਾਇਰੈਕਟਰ ਸਾਡੇ ਕਹਿ ਰਹੇ ਨੇ ਕਿ ਅਗਲੇ ਸਾਲ ਦਿਵਾਲੀ ਦੀ ਮੇ ਬੀ ਉਹਨਾਂ ਦਾ ਏਮ ਹੈ ਜਾਂ ਉਸ ਪੀਰੀਅਡ 'ਚ। ਹਾਂਜੀ, ਅਤੇ ਜਿਸ ਜੀ ਤੁਸੀਂ ਆਏ ਇੱਥੇ ਗੱਲਬਾਤ ਕੀਤੀ ਹੈ ਨਾ ਜੀ, ਅਤੇ ਅਸੀਂ ਅਤੇ ਕੋਈ ਇੱਦਾਂ ਦੀ ਦਿਲ ਦੀ ਗੱਲ ਰਹਿ ਗਈ ਹੋਵੇ ਜਿਹੜੀ ਕਿ ਮੈਂ ਨਾ ਪੁੱਛੀ ਹੋਵੇ, ਦਿਲ ਦੀ ਗੱਲ ਕਹਿਣੀ ਚਾਹੁੰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ? ਦਿਲ ਦੀਆਂ ਗੱਲਾਂ ਮੈਨੂੰ ਇੱਦਾਂ ਲੱਗਦਾ ਹੈ ਕਿ ਪੰਜਾਬ ਦੇ ਅੰਦਰ ਕੁਛ ਡਿਫਰੈਂਟ ਕੋਨਸੈਪਟਸ ਹੋਰ ਆਉਣੇ ਚਾਹੀਦੇ ਆ। ਅਸੀਂ ਹਾਲੀਵੁੱਡ ਬਾਲੀਵੁੱਡ ਤੋਂ ਇੰਸਪਾਇਰ ਹੋ ਕੇ ਬੜੀਆਂ ਸਾਰੀਆਂ ਫਿਲਮਾਂ ਬਣਾਉਂਦੇ ਹਾਂ, ਬਾਹਰ ਜਿਹੜੇ ਲੋਕ ਜਾ ਰਹੇ ਨੇ ਉਹਨਾਂ ਨੂੰ ਇੰਸਪਾਇਰ ਹੋ ਕੇ ਉਹਨਾਂ 'ਤੇ ਫਿਲਮਾਂ ਬਣਾਉਂਦੇ ਹਾਂ, ਬਟ ਆਈ ਥਿੰਕ ਕੁਛ ਕੋਨਸੈਪਟਸ ਇੱਦਾਂ ਦੇ ਹੋਣੇ ਚਾਹੀਦੇ ਨੇ। ਅਗਰ ਅਸੀਂ ਹਾਲੀਵੁੱਡ ਨੂੰ ਦੇਖੀਏ, ਟੌਮ ਹੈਂਕਸ ਇਜ਼ ਮਾਈ ਫੇਵਰੇਟ ਐਕਟਰ, ਉਹਨਾਂ ਦੀ ਇੱਕ ਫਿਲਮ ਆਈ ਸੀ ਕਾਸਟ ਅਵੇ ਵਿਚ ਇਜ਼ ਅ ਵੈਰੀ ਬ੍ਰਿਲੀਅੰਟ ਫਿਲਮ, ਦੈਟ ਸਿਨੇਮਾ ਐਕਚੁਲੀ, ਜੋਕਰ ਫਿਲਮ ਆਈ ਆ ਦੈਟ ਸਿਨੇਮਾ। ਸੋ ਜਿਹੜੇ ਸਾਡੇ ਪੰਜਾਬੀ ਇੰਡਸਟਰੀ 'ਚ ਐਕਟਰ ਨੇ ਹੂ ਆਰ ਰੀਅਲ ਐਕਟਰਸ, ਉਹਨਾਂ ਦੇ ਉੱਤੇ ਇੱਕ ਯੂ ਨੋ ਐਕਟਰ ਓਰੀਐਂਟਡ ਫਿਲਮ ਜ਼ਰੂਰ ਮਿਲਣੀ ਚਾਹੀਦੀ ਹੈ ਕਿ ਜਿਹੜਾ ਮੇਨ ਐਕਟਰ ਹੈ ਉਹ ਆਪਣੀ ਐਕਟਿੰਗ ਨੂੰ ਯੂ ਨੋ ਦਿਖਾ ਸਕੇ, ਨਿਖਾਰ ਸਕੇ। ਇੱਦਾਂ ਹੀ ਕੁਛ ਇੱਦਾਂ ਦੀਆਂ ਫਿਲਮਸ ਵੀ ਨੇ ਹਾਲੀਵੁੱਡ ਵਿੱਚ ਜਿਹੜੀਆਂ ਕਿ ਐਕਟਰਸਿਸ ਓਰੀਐਂਟਡ ਨੇ, ਫੀਮੇਲ ਓਰੀਐਂਟਡ ਨੇ। ਅਗਰ ਅਸੀਂ ਬਾਲੀਵੁੱਡ ਦੀ ਗੱਲ ਕਰੀਏ, ਸ਼੍ਰੀਦੇਵੀ ਦੀ ਇੱਕ ਬੜੀ ਸੋਹਣੀ ਫਿਲਮ ਆਈ ਸੀ ਲਮਹੇ, ਜੋ ਜ਼ਿਆਦਾ ਚੱਲੀ ਨਹੀਂ ਬਿਕੋਜ਼ ਦੈਟ ਵਾਜ਼ ਅ ਵੈਰੀ ਡਿਫਰੈਂਟ ਕੋਨਸੈਪਟ। ਚੀਜ਼ ਪੁੱਛਣਾ ਚਾਹੁੰਦਾ, ਚੱਲੀ ਨਹੀਂ ਮਤਲਬ ਕੀ ਹੁੰਦਾ? ਚੱਲੀ ਨਹੀਂ ਐਜ਼ ਇਨ ਕਿ ਲੋਕਾਂ ਨੇ ਉਹਨੂੰ ਇੰਨਾ ਪਿਆਰ ਨਹੀਂ ਕੀਤਾ, ਐਕਸੈਪਟ ਨਹੀਂ ਕੀਤਾ, ਬਿਕੋਜ਼ ਉਹ ਬਹੁਤ ਹੀ ਅਨਕਨਵੈਂਸ਼ਨਲ ਸਬਜੈਕਟ ਸੀਗਾ, ਦੈਟ ਸਬਜੈਕਟ ਵਾਜ਼ ਵੈਰੀ ਡਿਫਰੈਂਟ। ਹਰ ਚੀਜ਼ ਲਾਈਫ 'ਚ ਇਨ ਜਨਰਲ, ਨੋਟ ਜਸਟ ਦ ਸਿਨੇਮਾ, ਹਰ ਚੀਜ਼ ਹਰ ਬੰਦੇ ਲਈ ਨਹੀਂ ਹੈ। ਮੈਂ ਜਦੋਂ ਮੈਨੂੰ ਚਾਹ ਪਸੰਦ ਹੈ, ਤੁਹਾਨੂੰ ਕਾਫੀ ਪਸੰਦ ਹੈ, ਦੈਟ ਡਸਨਟ ਮੀਨ ਚਾਹ ਵਾਲੀ। ਯੈਸ, ਸੁਣੋ, ਲੈਟ ਲਿਟ ਟੂ ਦੈਟ ਕਿ ਲਮਹੇ ਫਿਲਮ ਇੰਨੀ ਚੱਲੀ ਨਹੀਂ, ਬਟ ਆਈ ਵੁੱਡ ਲਾਈਕ ਟੂ ਡੂ ਸਮਥਿੰਗ ਲਾਈਕ ਹਰ, ਯੂ ਜਿੱਦਾਂ ਦਾ ਉਹ ਕਨਸੈਪਟ ਸੀਗਾ। ਜ਼ਰੂਰੀ ਨਹੀਂ ਹੈ ਕਿ ਲੋਕਾਂ ਨੂੰ ਉਹ ਫਿਲਮ ਪਸੰਦ ਆਏ ਤਾਂ ਹੀ ਫਿਲਮ ਚੱਲਦੀ ਹੈ। ਉਹੀ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ ਪਹਿਲੀ ਇੰਟਰਵਿਊ 'ਚ ਕਿ ਇੱਕ ਪ੍ਰੋਫੈਸ਼ਨਲ ਦੀ ਆਪਣੀ ਇੱਕ ਐਜ਼ ਐਨ ਆਰਟਿਸਟ ਕੰਟੈਂਟਮੈਂਟ ਹੁੰਦੀ ਹੈ ਕਿ ਮੈਂ ਕੰਮ ਕਰਨਾ ਚਾਹੁੰਦੀ ਹਾਂ, ਮੈਨੂੰ ਇਹ ਕੰਮ ਕਰਨ ਤੋਂ ਬਾਅਦ ਇੱਕ ਅੰਦਰੋਂ ਕੰਟੈਂਟਮੈਂਟ, ਇੱਕ ਸੈਟਿਸਫੈਕਸ਼ਨ ਮਿਲੇਗੀ। ਸੋ ਆਈ ਥਿੰਕ ਦੇ ਆਰ ਫਿਊ ਮੂਵੀਜ਼ ਵਿੱਚ ਐਵਰੀ ਆਰਟਿਸਟ ਵਾਂਟਸ ਟੂ ਡੂ, ਆਈ ਐਮ ਸ਼ੋਰ ਪ੍ਰੀਤ ਵਾਂਟਸ ਟੂ ਡੂ ਸਰਟਨ ਮੂਵੀਜ਼, ਉਹ ਹਾਲੀਵੁੱਡ ਵੀ ਦੇਖਦੇ ਨੇ, ਡਿਜੀਟਲ ਨੈਟਫਲਿਕਸ ਵੀ ਦੇਖਦੇ, ਉਹਨਾਂ ਦੇ ਦਿਮਾਗ ਵਿੱਚ ਵੀ ਕੁਛ ਹੋਏਗਾ ਕਿ ਮੈਂ ਇੱਦਾਂ ਦਾ ਕਰਨਾ ਚਾਹੁੰਦੀ ਹਾਂ। ਅਤੇ ਆਈ ਥਿੰਕ ਇੱਦਾਂ ਦੀਆਂ ਓਪਰਚੁਨਿਟੀਜ਼ ਅਤੇ ਇੱਦਾਂ ਦੀਆਂ ਸਕ੍ਰਿਪਟਸ ਲਈ ਵੀ ਸਾਨੂੰ ਓਪਨ ਹੋਣਾ ਚਾਹੀਦਾ, ਅਤੇ ਅਗਰ ਅਸੀਂ ਇੱਕ ਵਾਰੀ ਇਨੀਸ਼ੀਏਟਿਵ ਲਵਾਂਗੇ ਆਡੀਅੰਸ ਆਟੋਮੈਟਿਕਲੀ ਐਕਸੈਪਟ ਕਰੇਗੀ, ਡੈਫੀਨੇਟਲੀ। ਹਾਂਜੀ, ਅਤੇ ਬਾਈ ਜੀ ਤੁਸੀਂ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਫੇਮਸ ਪੰਜਾਬ ਟੀਵੀ ਦੇ ਦਰਸ਼ਕਾਂ ਨੂੰ? ਮੈਂ ਸਿਰਫ ਇਹੀ ਕਹੂੰਗਾ ਜੀ ਕਿ ਫਿਲਮ ਦੇ ਰਿਲੇਟਡ ਕੀ ਵੈਸੇ ਕੋਈ ਵੀ ਦਿਲ ਦੇ ਵੱਲੋਂ ਕੋਈ ਮੈਸੇਜ ਦੇਣਾ ਚਾਹੁੰਦਾ ਹੋ, ਦਿਲ ਦੀ ਗੱਲ ਰਹਿ ਗਈ ਹੋਵੇ ਮੈਂ ਨਾ ਪੁੱਛੀ? ਦਿਲ ਦੀ ਗੱਲ, ਥੋੜਾ ਨਾ ਕੰਟਰੋਵਰਸੀਸ ਤੋਂ ਦੂਰ ਰਹੋ। ਮੈਂ ਸ਼ਾਇਦ ਪਹਿਲਾਂ ਵੀ ਕਿਹਾ ਜੀ, ਤੁਹਾਡੇ ਚੈਨਲ 'ਤੇ ਸ਼ਾਇਦ ਮੈਂ ਕਿਹਾ, ਨਹੀਂ ਨਹੀਂ ਫਿਕਸ ਯਾਰ, ਤੇ ਕਿਹਾ ਯਾਰ, ਪਤਾ ਕੀ ਹੈ, ਇੱਕ ਕਹਾਵਤ ਹੈ ਜੀ ਇੰਗਲਿਸ਼ ਵਿੱਚ ਕਿ ਦੇਰ ਇਜ਼ ਇਨਫ ਸਨ ਫੋਰ ਐਵਰੀ ਵਨ। ਇਹਦਾ ਮਤਲਬ ਹੈ ਜੀ ਯਾਰ, ਸਨ ਹੈ ਨਾ ਉਹ ਸਾਰਿਆਂ ਲਈ, ਯਾਰ ਜੋ ਵੀ ਤੁਹਾਡੀ ਪ੍ਰੋਬਲਮ ਹੈ ਨਾ ਲਾਈਫ 'ਚ, ਯਾਰ ਹਰ ਬੰਦੇ ਲਈ ਸਭ ਕੁਛ ਹੈ ਲਾਈਫ 'ਚ, ਆਪਾਂ ਨੂੰ ਇੱਕ ਦੂਜੇ ਤੋਂ ਖੋਣ ਦੀ ਲੋੜ ਨਹੀਂ ਹੈ। ਤੁਸੀਂ ਆਪਣਾ ਆਪਣਾ ਕੰਮ ਕਰੋ, ਆਪਣੀ ਕਿਰਤ ਕਰੋ, ਮਿਹਨਤ ਕਰੋ। ਮੈਂ ਸਿਰਫ ਇਹ ਕਹੂੰਗਾ ਯਾਰ, ਥੋੜ੍ਹਾ ਨਾ ਟੇਕ ਇਟ ਈਜ਼ੀ, ਥੋੜ੍ਹਾ ਕੁਛ ਚੰਗੀ ਚੀਜ਼ਾਂ ਸੁਣੋ, ਚੰਗੀ ਚੀਜ਼ਾਂ ਸੋਚੋ, ਅਤੇ ਚੰਗੀ ਚੀਜ਼ਾਂ ਪੋਸਟ ਰੀਪੋਸਟ ਕਰੋ। ਪ੍ਰੋਬਲਮ ਕੀ ਹੈ ਇੰਡੀਆ 'ਚ, ਆਪਾਂ ਨੈਗੇਟਿਵ ਚੀਜ਼ ਨੂੰ ਬਹੁਤ ਛੇਤੀ ਚੱਕਦੇ ਹਾਂ ਅਤੇ ਉਹਨੂੰ ਪੋਸਟ ਕਰਕੇ ਸਾਨੂੰ ਲੱਗਦਾ ਕਿ ਯਾਰ ਪਤਾ ਬਹੁਤ ਵੱਡੀ ਗੱਲ ਹੀ ਕਰਦੀ, ਬਟ ਨਹੀਂ ਹੋਣਾ ਚਾਹੀਦਾ ਇੱਦਾਂ। ਤੁਹਾਨੂੰ ਚੰਗੀ ਚੀਜ਼ਾਂ ਨੂੰ ਪੋਸਟ ਕਰਨਾ ਚਾਹੀਦਾ, ਤੁਸੀਂ ਕੁਛ ਮੋਟੀਵੇਸ਼ਨਲ ਦੇਖਦੇ ਹੋ ਫੇਸਬੁੱਕ 'ਤੇ ਜਾਂ ਕੁਛ, ਉਹਨੂੰ ਸਾਲੇ ਉਹ ਰੀਪੋਸਟ ਕਰੋ ਸਾਲਿਓ, ਸਮਝੋ ਕੁਛ ਮੈਂ ਕੀ ਕਹਿ ਰਿਹਾ ਤੁਹਾਨੂੰ। ਥੈਂਕ ਯੂ ਸੋ ਮਚ ਜੀ, ਅਤੇ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਅਤੇ ਬੈਸਟ ਆਫ ਲੱਕ ਤੁਹਾਨੂੰ ਹੁਕਮ ਦੇ ਜੱਕੇ ਲਈ। ਠੀਕ ਹੈ ਜੀ, ਲਓ ਜੀ, ਅਤੇ ਸੀ ਮੇਰੇ ਨਾਲ ਹੁਕਮ ਦੇ ਜੱਕੇ ਦੀ ਸਟਾਰਕਾਸਟ। ਸੋ ਬੈਸਟ ਆਫ ਲੱਕ ਇਹਨਾਂ ਨੂੰ ਆਪਣੀ ਆਉਣ ਵਾਲੀ ਮੂਵੀ ਲਈ, ਅਤੇ ਫੇਮਸ ਪੰਜਾਬ ਟੀਵੀ ਤੁਸੀਂ ਦੇਖਦੇ ਰਹੋ। ਥੈਂਕ ਯੂ ਸੋ ਮਚ।